ਮਿਚੋਂਗ ਤੂਫਾਨ ਦੇ ਕਾਰਨ ਹੋਈ ਭਾਰੀ ਬਰਸਾਤ ਵਿੱਚ ਚੇਨਈ ਸਣੇ ਕਈ ਜ਼ਿਲ੍ਹਿਆਂ ਵਿੱਚ ਸੜਕਾਂ ਤੇ ਪਾਣੀ ਭਰ ਗਿਆ ਹੈ। ਚੇਨਈ ਵਿੱਚ ਥਾਂ ਥਾਂ ਤੇ ਸੜਕਾਂ ਤੇ ਰੁੱਖ ਡਿੱਗੇ ਹੋਏ ਨੇ। ਮੌਸਮ ਵਿਭਾਗ ਦੀ ਜਾਣਕਾਰੀ ਮੁਤਾਬਕ ਮਿਚੋਂਗ ਚੇਨਈ ਤੋਂ 130 ਕਿਲੋਮੀਟਰ ਉੱਤਰ ਵੱਲ ਹੈ। ਤੂਫਾਨ ਦੱਖਣੀ ਆਂਧਰਾ ਤੱਟ ਦੇ ਨਾਲ ਨਾਲ ਚੱਲੇਗਾ ਅਤੇ 5 ਦਸੰਬਰ ਯਾਨੀ ਮੰਗਲਵਾਰ ਦੀ ਸਵੇਰ ਨੂੰ ਇੱਕ ਗੰਭੀਰ ਚੱਕਰਵਾਤ ਤੂਫਾਨ ਦੇ ਰੂਪ ਵਿੱਚ ਨੈਲੌਰ ਅਤੇ ਮਛਲੀਪੱਟਨਮ ਵਿੱਚੋਂ ਹੋ ਕੇ ਲੰਘੇਗਾ। ਹੁਣ ਤੱਕ ਤੇਜ਼ ਬਾਰਿਸ਼ ਅਤੇ ਉਸ ਕਾਰਨ ਬਣੇ ਹਾਲਾਤਾਂ ਕਾਰਨ ਰਾਜਧਾਨੀ ਵਿੱਚ 5 ਲੋਕਾਂ ਦੀ ਮੌਤ ਹੋ ਗਈ ਹੈ। ਪੁਲਿਸ ਮੁਤਾਬਕ ਜਿਨ੍ਹਾਂ 5 ਲੋਕਾਂ ਦੀ ਮੌਤ ਹੋਈ ਹੈ ਉਹਨਾਂ ਵਿੱਚ 2 ਦੀ ਮੌਤ ਬਿਜਲੀ ਦਾ ਝਟਕਾ ਲੱਗਣ ਅਤੇ 1 ਦੀ ਮੌਤ ਰੁੱਖ ਡਿੱਗਣ ਕਾਰਨ ਹੋਈ ਹੈ। ਇਸ ਤੋਂ ਇਲਾਵਾ 2 ਲੋਕਾਂ ਦੀ ਮੌਤ ਦਾ ਕਾਰਨ ਅਜੇ ਤੱਕ ਪਤਾ ਨਹੀਂ ਲੱਗ ਸਕਿਆ। ਹਾਲਾਤ ਦਾ ਅੰਦਾਜ਼ਾ ਲਗਾਉਂਦੇ ਹੋਏ ਤਮਿਲਨਾਡੂ ਸਰਕਾਰ ਨੇ ਅਹਿਤਿਆਤ ਦੇ ਤੌਰ ਤੇ 4 ਜ਼ਿਲ੍ਹਿਆਂ ਚੇਨਈ, ਤਿਰੂਵੱਲੂਰ, ਕਾਚੀਪੁਰਮ ਅਤੇ ਚੇਂਗਲਪੱਟੂ ਵਿੱਚ ਛੁੱਟੀ ਦਾ ਆਦੇਸ਼ ਦੇ ਦਿੱਤਾ ਹੈ। ਸੂਬੇ ਵਿੱਚ ਸਾਰੇ ਵੱਡੇ ਟਨਲ ਬੰਦ ਕਰ ਦਿੱਤੇ ਗਏ ਨੇ ਕਿਉਂਕਿ ਕਈਆਂ ਵਿੱਚ ਪੂਰੀ ਤਰ੍ਹਾਂ ਪਾਣੀ ਭਰ ਗਿਆ ਹੈ।